ਅੱਜ ਤੁਸੀਂ ਦੇਖੋਗੇ ਕਿ ਜ਼ਿੰਦਗੀ ਦੇ ਵਿੱਚ ਸੱਚਾ ਪਾਰਟਨਰ ਕਿਵੇਂ ਮਿਲਦਾ ਪਿਆਰ ਕਰਨ ਵਾਲਾ। ਜ਼ਿੰਦਗੀ ਦੇ ਵਿੱਚ ਤੁਹਾਨੂੰ ਬਹੁਤ ਸੋਹਣੀਆਂ ਇੱਕ ਤੋਂ ਇੱਕ ਸੋਹਣੀਆਂ ਕੁੜੀਆਂ ਮਿਲਣਗੀਆਂ, ਬਹੁਤ ਆਕਰਸ਼ਕ ਮਿਲਣਗੀਆਂ, ਬਹੁਤ ਤਰ੍ਹਾਂ ਦੀਆਂ ਮਿਲਣਗੀਆਂ। ਪਰ ਕੇਅਰਿੰਗ ਜਿਹੜੀ ਔਰਤ ਹੁੰਦੀ ਹੈ, ਜਿਹੜੀ ਤੁਹਾਡੀ ਦੇਖਭਾਲ ਕਰਦੀ ਆ, ਤੁਹਾਡੇ ਮਾੜੇ ਸਮੇਂ ਦੇ ਵਿੱਚ ਤੁਹਾਡਾ ਸਾਥ ਨਹੀਂ ਛੱਡਦੀ ਜੀ, ਤੁਹਾਡੀ ਗਰੀਬੀ ਦੇ ਵਿੱਚ ਤੁਹਾਡਾ ਸਾਥ ਨਹੀਂ ਛੱਡਦੀ, ਤੁਹਾਡੇ ਜਦੋਂ ਅੱਧਾ ਸਰੀਰ, ਇਹ ਤੁਸੀਂ ਦੇਖੋ ਮੁੰਡੇ ਦਾ ਵੱਢਿਆ ਗਿਆ, ਐਕਸੀਡੈਂਟ ਹੋਇਆ ਸੀਗਾ ਗਰਲਫ੍ਰੈਂਡ ਬੋਏਫ੍ਰੈਂਡ ਦਾ, ਅਤੇ ਉਹ ਤਾਂ ਬਚਣਾ ਮੁਸ਼ਕਲ ਸੀ, ਤਾਂ ਤੱਕ ਅੰਤੜੀਆਂ ਤੱਕ ਸਰੀਰ ਉਹਦਾ ਕੱਟਣਾ ਪਿਆ, ਇੱਕ ਹੱਥ ਵੀ ਕੱਟਣਾ ਪਿਆ। ਡਾਕਟਰਾਂ ਦਾ ਕਹਿਣਾ ਸੀ ਕਿ ਇਹ ਸੰਭਵ ਵੀ ਨਹੀਂ ਕਿ ਇਹ ਬਚੇ। ਪਰ ਉਸਦੀ ਜਿਹੜੀ ਗਰਲਫ੍ਰੈਂਡ ਸੀ, ਉਸਨੇ ਰਿਕੁਐਸਟ ਕੀਤੀ ਕਿ ਤੁਸੀਂ ਓਪਰੇਸ਼ਨ ਕਰੋ। ਓਪਰੇਸ਼ਨ ਕਰਕੇ ਜਦੋਂ ਸਰੀਰ ਕੱਟਿਆ ਤਾਂ ਹੈਰਾਨੀ ਦੀ ਗੱਲ ਕਿ ਉਹ ਮੁੰਡੇ ਦੀ ਜਾਨ ਬਚ ਗਈ, ਅਤੇ ਉਹ ਕੁੜੀ ਹੁਣ ਵੀ ਉਹਦੇ ਨਾਲ ਹੀ ਰਹਿੰਦੀ ਆ, ਉਸਦੀ ਕੇਅਰ ਕਰਦੀ ਆ। ਇੱਕ ਹੱਥ ਉਹਦਾ ਅਤੇ ਛੋਟਾ ਜਿਹਾ ਸਰੀਰ ਉਹਦਾ, ਦੋ ਗੱਠਾਂ ਦਾ ਬਾਕੀ ਰਹਿ ਗਿਆ। ਉਹਨੂੰ ਪਤਾ ਕਿ ਉਹ ਮੇਰੇ ਲਈ ਹੁਣ ਕੁਛ ਨਹੀਂ ਕਰ ਸਕਦਾ, ਕਿਸੇ ਵੀ ਤਰੀਕੇ ਉਹਦਾ ਸਾਥ ਨਹੀਂ ਛੱਡਣਾ ਚਾਹੁੰਦੀ ਗੀ। ਦੂਜੀ ਫੋਟੋ ਤੁਸੀਂ ਦੇਖ ਰਹੇ ਇੱਕ ਟੈਂਪੂ ਦੇ ਵਿੱਚ, ਹਸਬੈਂਡ, ਵਾਈਫ ਅਤੇ ਬੱਚਾ, ਇਹ ਜਾ ਰਹੇ ਨੇ ਸਮਾਨ ਲੱਭ ਕੇ। ਤੁਸੀਂ ਦੇਖੋ ਸਮਝਦਾਰ ਔਰਤ ਨੂੰ, ਜਿਹਨੇ ਤੁਹਾਡਾ ਸਾਥ ਨਿਭਾਉਣਾ ਹੁੰਦਾ ਗਾ, ਉਹਨੂੰ ਸਿਰਫ ਤੁਹਾਡਾ ਮੋਢਾ ਹੀ ਬਹੁਤ ਹੁੰਦਾ ਗਾ, ਉਹਨੂੰ ਹੋਰ ਕੁਛ ਨਹੀਂ ਚਾਹੀਦਾ ਹੁੰਦਾ। ਇਹ ਹੁੰਦਾ ਗਾ ਸੱਚਾ ਜੀਵਨ ਸਾਥੀ, ਜਿਹਨੂੰ ਤੁਹਾਡੇ ਨਾਲ ਅੰਦਰੋਂ ਪਿਆਰ ਹੁੰਦਾ, ਉਹਨੂੰ ਹੋਰ ਕਿਸੇ ਨਾਲ ਕੋਈ ਮਤਲਬ ਨਹੀਂ ਹੁੰਦਾ ਗਾ। ਉਹ ਕੋਈ ਵੀ ਸਿਚੁਏਸ਼ਨ ਹੋਵੇ, ਤੁਹਾਡਾ ਸਾਥ ਕਦੇ ਨਹੀਂ ਛੱਡਦੇ। ਜੇ ਇਸ ਤਰ੍ਹਾਂ ਦਾ ਕੋਈ ਵੀ ਤੁਹਾਡੇ ਜੀਵਨ ਦੇ ਵਿੱਚ ਹੈਗਾ, ਤਾਂ ਉਸਦੀ ਕਦਰ ਕਰੋ, ਉਸਦੀ ਰਿਸਪੈਕਟ ਕਰੋ, ਕਿਉਂਕਿ ਦੁਬਾਰਾ ਮੌਕਾ ਨਹੀਂ ਮਿਲਦਾ ਹੁੰਦਾ ਗਾ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਹਾਂ ਪੰਜਾਬੀ ਸਟੇਟਸ ਗਰੁੱਪ।